अस्सलाम वालेकुम भाई जी, ਇਹ ਜਾਨਵਰ ਭਾਈ ਹੋਰਾਂ ਲੈ ਨੇ ਭਾਈ ਵਸੀਮ ਕੋਲੋਂ। ਤੇ अस्सलाम वालेकुम भाई जी। वालेकुम सलाम जी। भाई जी ਕੀ ਹਾਲ ਨੇ? दुआवां ਕਿੱਥੋਂ ਆਏ ਹੋ ਭਾਈ? लौरो ਅੱਛਾ, ਕੀ ਨਾਮ ਹੈ ਭਾਈ ਦਾ? आबद ਅੱਛਾ, ਤੇ ਭਾਈ ਜੀ ਕਿਤਨੇ ਜਾਨਵਰ ਲਏ ਨੇ ਤੁਸੀਂ? ਅਸੀਂ 12 ਲੈਣ। ਅੱਛਾ ਅੱਛਾ, ਤੇ ਭਾਈ ਤੁਹਾਨੂੰ ਭਾਈ ਵਸੀਮ ਦਾ ਰਵਈਆ ਕਿਵੇਂ ਦਾ ਲੱਗਿਆ ਹੈ? ਬੜੇ ਅੱਛੇ ਬੰਦੇ ਨੇ, ਗੁੱਡ। ਨਹੀਂ ਇਹ ਸਿਰਫ ਕੈਮਰੇ ਦੇ ਅੱਗੇ ਪਿਆਦੇ ਹੋ ਕਿ ਦਿਲੋਂ ਕਹਿ ਰਹੇ ਹੋ? ਬਹੁਤ ਅੱਛੇ ਬੰਦੇ ਨੇ, ਗੁੱਡ। ਆਇਆ ਜੋ ਨਾ ਇੱਜ਼ਤ ਕੀਤੀ, ਬੜੇ ਪਿਆਰ ਨਾਲ ਸਾਨੂੰ ਉਹਨਾਂ ਬੱਚੇ ਦਿੱਤੇ ਨੇ। ਅੱਛਾ, ਬੜੇ ਅਖਲਾਕ ਨਾਲ। ਯਾਨੀ ਕਿ ਤੁਸੀਂ ਹੁਣ ਮੁਤਮੈਨ ਹੀ ਨੇ ਆਂਦੇ ਤੋਂ? ਮੈਂ ਇਨਸ਼ਾਅੱਲਾ ਠੀਕ ਹੋ, ਦੁਬਾਰਾ ਫਿਰ ਵੀ ਆਉਣ ਵਾਲੇ ਹਾਂ। ਸ਼ੁਕਰੀਆ ਭਾਈ। ਓਕੇ ਜੀ।